ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਨਾਰਥ ਅਮਰੀਕਾ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰਿੰਦਰ ਸਿੰਘ। ਖਬਰਾਂ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਅਮਰੀਕਾ ਦੀ ਯੂਬਾ ਸਿਟੀ ਦੇ ਸਮੂਹ ਗੁਰਦੁਆਰਿਆਂ ਦੇ ਵਿੱਚ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੇ ਸ਼ਹੀਦੀ ਪੂਰਵ ਸੰਬੰਧੀ ਕਰਵਾਏ ਗਏ ਧਾਰਮਿਕ ਸਮਾਗਮ। ਇਸ ਸੰਬੰਧੀ ਸ੍ਰੀ ਅਖੰਡ ਪਾਠ ਸਾਹਿਬ ਦੇ ਪਾਏ ਗਏ ਭੋਗ। ਈਰਾਨ ਦੇ ਵੱਲੋਂ ਇਰਾਕ ਵਿੱਚ ਕੀਤੇ ਹਮਲੇ ਵਿੱਚ 3 ਅਮਰੀਕੀ ਫੌਜੀ ਜ਼ਖਮੀ। ਜਵਾਬੀ ਕਾਰਵਾਈ ਦੇ ਵਜੋਂ ਅਮਰੀਕਾ ਨੇ ਹੁਣ ਈਰਾਨ ਸਮਰਥਿਤ ਬਲਾਂ ਉੱਤੇ ਕੀਤਾ ਹਵਾਈ ਹਮਲਾ। ਅਮਰੀਕਾ ਦੇ ਵਿੱਚ ਹੋਣ ਵਾਲੀਆਂ ਰਾਸ਼ਟਰਪਤੀ ਚੋਣਾਂ ਨੂੰ ਲੈ ਕੇ ਵਿਵੇਕ ਰਾਮਾਸਵਾਮੀ ਦਾ ਬਿਆਨ। ਜੇਕਰ ਟਰੰਪ ਜਿੱਤੇ ਤਾਂ ਮੈਂ ਕੈਬਨਿਟ ਦੇ ਵਿੱਚ ਨਹੀਂ ਹੋਵਾਂਗਾ ਸ਼ਾਮਲ। ਬੈਂਕ ਆਫ ਮੌਂਟਰੀਅਲ ਦੇ ਮੁਲਾਜ਼ਮਾਂ ਦੇ ਵੱਲੋਂ ਸੇਵਾ ਫੂਡ ਬੈਂਕ ਦੇ ਲਈ ਫੂਡ ਡਰਾਈਵ ਦਾ ਕੀਤਾ ਗਿਆ ਪ੍ਰਬੰਧ। ਇਸ ਡਰਾਈਵ ਰਾਹੀਂ ਡੋਨੇਸ਼ਨ ਇਕੱਤਰ ਕਰਕੇ ਲੋੜਵੰਦਾਂ ਦੀ ਕੀਤੀ ਜਾਵੇਗੀ ਮਦਦ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਇਤਿਹਾਸ ਦੇ ਵਿੱਚ ਜਦੋਂ ਵੀ ਮਹਾਨ ਸ਼ਹਾਦਤਾਂ ਦਾ ਜ਼ਿਕਰ ਹੁੰਦਾ ਹੈ ਤਾਂ ਉਹਨਾਂ ਦੀ ਸ਼ੁਰੂਆਤ ਦਸਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਤੋਂ ਹੁੰਦੀ ਹੈ। ਉਹਨਾਂ ਦੀ ਲਾਸਾਨੀ ਸ਼ਹਾਦਤ ਨੂੰ ਯਾਦ ਕਰਦਿਆਂ ਵਿਦੇਸ਼ਾਂ ਵਿੱਚ ਵਸਦੀ ਸਿੱਖ ਸੰਗਤ ਵੱਲੋਂ ਵੀ ਸਮਾਗਮ ਕਰਵਾਏ ਗਏ। ਇਸੇ ਤਰ੍ਹਾਂ ਹੀ ਅਮਰੀਕਾ ਦੇ ਵਿੱਚ ਯੂਬਾ ਸਿਟੀ ਦੇ ਸਮੂਹ ਗੁਰਦੁਆਰਿਆਂ ਦੇ ਵਿੱਚ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੇ ਸ਼ਹੀਦੀ ਪੁਰਬ ਮਨਾਏ ਗਏ ਨੇ। ਇਸ ਸੰਬੰਧੀ ਪਾਠਾਂ ਦੇ ਭੋਗ ਪਾਏ ਗਏ। ਰਾਗੀ ਅਤੇ ਢਾਡੀ ਜਥਿਆਂ ਵੱਲੋਂ ਸ਼ਬਦ ਕੀਰਤਨ ਕੀਤੇ ਗਏ ਅਤੇ ਇਸ ਸੰਬੰਧੀ ਵਾਰਾਂ ਗਾਈਆਂ ਗਈਆਂ। ਅਮਰੀਕਾ ਦੇ ਗੁਰਦੁਆਰਾ ਮਸਤੂਆਣਾ ਸਾਹਿਬ ਵਿਖੇ ਪਹਿਲੀ ਵਾਰ ਇਸ ਸੰਬੰਧੀ ਵਿਸ਼ੇਸ਼ ਪ੍ਰੋਗਰਾਮ ਕਰਵਾਏ ਗਏ। ਮੁੱਖ ਪ੍ਰਬੰਧਕ ਭਾਈ ਬਲਬੀਰ ਸਿੰਘ ਦੇ ਅਨੁਸਾਰ ਕਈ ਦਿਨਾਂ ਤੋਂ ਸਜਾਈਆਂ ਗਈਆਂ ਇਹਨਾਂ ਝਾਕੀਆਂ ਦਾ ਸੰਗਤ ਦੇ ਵਿੱਚ ਵਿਸ਼ੇਸ਼ ਆਕਰਸ਼ਣ ਦੇਖਣ ਨੂੰ ਮਿਲਿਆ। ਇਹਨਾਂ ਝਾਕੀਆਂ ਦੇ ਵਿੱਚ ਠੰਡਾ ਬੁਰਜ, ਸਾਹਿਬਜ਼ਾਦਿਆਂ ਦੀ ਨੀਹਾਂ ਦੇ ਵਿੱਚ ਚਿਣਵਾਈ ਅਤੇ ਬਾਬਾ ਮੋਤੀ ਲਾਲ ਮਹਿਰਾ ਵੱਲੋਂ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੂੰ ਗਰਮ ਦੁੱਧ ਪਿਲਾਉਣ ਦੇ ਦ੍ਰਿਸ਼ ਪ੍ਰਮੁੱਖ ਖਿੱਚ ਦਾ ਕੇਂਦਰ ਬਣੇ ਰਹੇ। ਸਿੱਖ ਕੌਮ ਦਾ ਭਵਿੱਖ ਅਗਲੀ ਪੀੜ੍ਹੀ ਨੂੰ ਗੁਰਬਾਣੀ ਅਤੇ ਮਨਮੱਤੇ ਇਤਿਹਾਸ ਅਤੇ ਵਿਰਸੇ ਨਾਲ ਜੋੜਨ ਦੇ ਲਈ ਵਰਲਡ ਸਿੱਖ ਪਾਰਲੀਮੈਂਟ ਦੀਆਂ ਵਿਦਿਅਕ ਧਾਰਮਿਕ ਕੌਂਸਲਾਂ ਵੱਲੋਂ ਦੁਨੀਆ ਭਰ ਦੇ ਵਿੱਚ ਵੱਖ-ਵੱਖ ਪ੍ਰੋਗਰਾਮ ਉਲੀਕੇ ਜਾਂਦੇ ਨੇ। 2021 ਤੋਂ ਸ਼ੁਰੂ ਹੋਏ ਸਾਲਾਨਾ ਧਾਰਮਿਕ ਪ੍ਰੋਗਰਾਮ ਮੁਕਾਬਲਿਆਂ ਦੇ ਵਿੱਚ ਬੱਚਿਆਂ ਅਤੇ ਪਰਿਵਾਰਾਂ ਦੇ ਹੁੰਗਾਰੇ ਅਤੇ ਉਤਸ਼ਾਹ ਨੂੰ ਵੇਖਦਿਆਂ ਇਸ ਸਾਲ ਦਾ ਇਹ ਪ੍ਰੋਗਰਾਮ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਲਾਸਾਨੀ ਸ਼ਹਾਦਤ ਅਤੇ ਜੀਵਨ ਇਤਿਹਾਸ ਦੇ ਨਾਲ ਸੰਬੰਧਿਤ ਅਤੇ ਗੁਰਬਾਣੀ ਦੀਆਂ ਸਿੱਖਿਆਵਾਂ ਉੱਪਰ ਆਧਾਰਿਤ ਵਿਸ਼ਿਆਂ ਉੱਤੇ ਕਰਵਾਇਆ ਗਿਆ, ਜਿਸ ਦੇ ਨਾਲ ਕਿ ਦੁਨਿਆਵੀ ਚੱਕਾਚੌਂਧ ਦੇ ਅਸਰ ਹੇਠ ਆਪਣੇ ਮਾਣਮੱਤੇ ਇਤਿਹਾਸਿਕ ਵਿਰਸੇ ਤੋਂ ਦੂਰ ਹੋ ਰਹੀ ਨੌਜਵਾਨ ਪੀੜ੍ਹੀ ਨੂੰ ਮੁੜ ਲਾਸਾਨੀ ਸਿੱਖ ਇਤਿਹਾਸ ਅਤੇ ਵਿਰਸੇ ਬਾਰੇ ਜਾਣੂ ਕਰਵਾ ਕੇ ਜੋੜਿਆ ਜਾਵੇ। ਇਸ ਸਾਲ ਦੇ ਪ੍ਰੋਗਰਾਮ ਦੇ ਲਈ ਬੱਚਿਆਂ ਨੂੰ 3 ਉਮਰ ਵਰਗਾਂ ਵਿੱਚ ਰੱਖਿਆ ਗਿਆ ਅਤੇ ਹਰ ਵਰਗ ਦੇ ਬੱਚਿਆਂ ਨੇ ਸਵਾਲ ਜਵਾਬ, ਗੁਰਬਾਣੀ ਕੰਠ ਅਤੇ ਸਪੀਚ ਦੇ ਮੁਕਾਬਲਿਆਂ ਦੇ ਵਿੱਚ ਹਿੱਸਾ ਲਿਆ। ਸਾਧ ਸੰਗਤ ਜੀ, ਆਪ ਜੀ ਸਰਵਣ ਕਰ ਰਹੇ ਹੋ ਸਪੀਚਾਂ ਬੱਚਿਆਂ ਤੋਂ। ਜਿਵੇਂ ਕਿ ਆਪ ਜੀ ਨੂੰ ਵਾਰ-ਵਾਰ ਦੱਸਿਆ ਜਾ ਰਿਹਾ ਆ ਕਿ ਇਹ ਤੀਸਰਾ ਧਾਰਮਿਕ ਪ੍ਰਤੀਯੋਗਤਾ ਜਿਹੜੇ ਕੰਪੀਟੀਸ਼ਨ ਮੁਕਾਬਲੇ ਬੱਚਿਆਂ ਦੇ ਹਰ ਸਾਲ ਕਰਵਾਏ ਜਾਂਦੇ ਹਨ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ। ਸੋ ਸਤਿਗੁਰਾਂ ਨੇ ਸਾਡੇ ਮਨੁੱਖਾਂ ਦੇ ਉੱਤੇ ਜੋ ਪਰਉਪਕਾਰ ਕੀਤੇ ਹੋਏ ਆ ਕੁੱਲ ਲਕਾਈ ਤੇ ਸਰਵੰਸਦਾਨੀ ਕਲਗੀਧਰ ਪਾਤਸ਼ਾਹ ਜੀ ਨੂੰ ਕਹਿ ਕੇ ਵੀ ਸੰਬੋਧਨ ਹੋਇਆ ਜਾਂਦਾ ਆ। ਸੋ ਇਹ ਡੈਡੀਕੇਟ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਿਆਂ ਨੂੰ ਇਹ ਸਮਾਗਮ ਹੁੰਦੇ ਆ ਔਰ ਆਧਾਰਿਤ ਜਿਹੜਾ ਇਤਿਹਾਸ ਆ, ਜਿਵੇਂ ਪਹਿਲਾਂ ਦੱਸਿਆ ਗਿਆ ਸੀ ਕਿ ਸਟਾਰਟਿੰਗ ਜਦੋਂ ਕੀਤੀ ਗਈ ਸੀ ਉਦੋਂ 400 ਸਾਲਾ ਨਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਸੀ ਤੇ ਉਸ ਵੇਲੇ ਆਧਾਰਿਤ ਜਿਹੜਾ ਇਤਿਹਾਸ ਨਵੇਂ ਪਾਤਸ਼ਾਹ ਜੀ ਦਾ ਲਿਆ ਗਿਆ। ਦੂਸਰੇ ਜੋ ਲਾਸਟ ਈਅਰ ਕਰਵਾਏ ਗਏ ਸਨ ਤਾਂ ਸਾਹਿਬਜ਼ਾਦਿਆਂ ਦਾ ਇਤਿਹਾਸ ਜਿਹੜਾ ਆ ਕਲਗੀਧਰ ਪਾਤਸ਼ਾਹ ਜੀ ਦਾ ਅਨੰਦਪੁਰ ਸਾਹਿਬ ਤੋਂ ਲੈ ਕੇ ਸ਼ਹਾਦਤਾਂ ਦਾ ਸਾਰਾ ਹੀ। ਸੋ ਇਸ ਵਾਰੀ ਜਿਵੇਂ ਡੈਡੀਕੇਟ ਹਰ ਸਾਲ ਸਾਹਿਬਜ਼ਾਦਿਆਂ ਨੂੰ ਸ਼ਹੀਦੀ ਦਿਹਾੜਿਆਂ ਨੂੰ ਕੀਤੇ ਜਾਂਦੇ ਹਨ ਸਮਾਗਮ, ਤੋਂ ਇਤਿਹਾਸ 5ਵੇਂ ਪਾਤਸ਼ਾਹ ਜੀ ਦਾ ਬੱਚਿਆਂ ਨੇ ਆਪ ਜੀ ਨੂੰ ਸਰਵਣ ਕਰਵਾਇਆ। ਸੋ ਇਹ ਪਨੀਰੀ ਇਹ ਉਪਰਾਲੇ ਕਰਨ ਦੇ ਜਿਹੜੇ ਆ ਪਨੀਰੀ ਨੂੰ ਸਾਂਭਣ ਦੇ ਜੋ ਕੌਮ ਦੇ
ਵੈਸਟਰਨ ਕੰਟਰੀਆਂ ਦੇ ਵਿੱਚ ਵੈਸਟਰਨ ਕਲਚਰ ਨੂੰ ਬੱਚੇ ਬੜੀ ਜਲਦੀ ਅਡਾਪਟ ਕਰ ਲੈਂਦੇ ਆ। ਸੋ ਇਤਿਹਾਸ ਦੇ ਨਾਲ, ਗੁਰਮਤ ਦੇ ਨਾਲ, ਆਪਣੇ ਜੜ੍ਹਾਂ ਦੇ ਨਾਲ ਬੱਚਿਆਂ ਨੂੰ ਜੋੜੀ ਰੱਖਣ ਵਾਸਤੇ ਇਹ ਸਮਾਗਮ ਆਪ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਸਭ ਤੋਂ ਮੁੱਢਲਾ ਫਰਜ਼ ਪਰਿਵਾਰਾਂ ਦਾ, ਪੇਰੈਂਟਸ ਦਾ, ਮਾਪਿਆਂ ਦਾ ਹੁੰਦਾ ਆ ਬੱਚਿਆਂ ਨੂੰ ਸਾਂਭਣ ਦਾ। ਉਸ ਤੋਂ ਬਾਅਦ ਜਿਹੜੇ ਅਲੱਗ-ਅਲੱਗ ਜਥੇਬੰਦੀਆਂ, ਗੁਰਦੁਆਰਿਆਂ ਵੱਲੋਂ ਉਪਰਾਲੇ ਹੁੰਦੇ ਆ, ਸਕੂਲ ਸਾਰੇ ਗੁਰਦੁਆਰਿਆਂ ਦੇ ਵਿੱਚ ਚੱਲਦੇ ਆ ਸੈਚਰਡੇ ਸੰਡੇ, ਔਰ ਇੱਦਾਂ ਦੇ ਕੰਪੀਟੀਸ਼ਨ ਵੀ ਹਰ ਜਥੇਬੰਦੀ ਕੋਈ ਨਾ ਕੋਈ ਉਪਰਾਲਾ ਕਰਦੀ ਰਹਿੰਦੀ ਆ। ਸੋ ਉਹਦੇ ਵਿੱਚ ਉਹ ਤਦੇ ਹੀ ਸਫਲ ਹੁੰਦੇ ਆ ਜੇ ਮਾਤਾ ਪਿਤਾ ਬੱਚਿਆਂ ਦੇ ਨਾਲ ਸਹਿਯੋਗ ਕਰਨ, ਬੱਚਿਆਂ ਨੂੰ ਸਾਂਭਣ। ਮੁੱਢਲਾ ਫਰਜ਼ ਜਿਹੜਾ ਪੇਰੈਂਟਸ ਦਾ ਹੁੰਦਾ ਆ। ਸੋ ਮੈਂ ਆਪ ਜੀ ਦੇ ਨਾਲ ਜੋ ਗੁਰਦੁਆਰੇ, ਕਿਉਂਕਿ ਇਹਦੇ ਵਿੱਚ ਬਹੁਤ ਸਾਰਾ ਸਹਿਯੋਗ ਜਿਹੜਾ ਆ ਇੰਡੀਵਿਜੂਅਲ ਦਾ ਵੀ ਹੈਗਾ ਆ, ਮਾਪਿਆਂ ਦਾ ਹੈਗਾ, ਸੰਗਤਾਂ ਦਾ ਹੈਗਾ ਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਖਸ਼ਿਸ਼ ਦੇ ਨਾਲ ਇਹ ਸਮਾਗਮ ਜੋ ਗੁਰਦੁਆਰੇ ਸਾਹਿਬਾਨ ਇਸ ਵਾਰੀ 11 ਦੇ ਕਰੀਬ ਸੈਂਟਰ ਜਿਹੜੇ ਬਣਾਏ ਗਏ ਸਨ ਅਲੱਗ-ਅਲੱਗ ਸਟੇਟਾਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਅਸੀਂ ਇਸ ਵੇਲੇ YouTube ਚੈਨਲ ਦੇ ਉੱਤੋਂ ਦੇਖ ਰਹੇ ਹਾਂ, ਜੋ ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ, ਕਾਟਰੇਡ, ਨਿਊ ਜਰਸੀ। ਸੋ ਬਹੁਤ-ਬਹੁਤ ਧੰਨਵਾਦ ਜੋ ਸਹਿਯੋਗ ਕਰ ਰਹੇ ਆ। ਸੋ ਗੁਰਦੁਆਰਾ ਸਾਹਿਬ ਸਿੱਖ ਕਲਚਰ ਸੁਸਾਇਟੀ ਰਿਚਮੰਡ ਹਿੱਲ ਪ੍ਰਬੰਧਕ ਕਮੇਟੀ, ਸਾਬਕਾ ਤੇ ਨਵੇਂ ਪ੍ਰਬੰਧਕ ਸਾਰੇ ਆਏ ਹੋਏ ਹਨ, ਜੀ ਆਇਆਂ ਨੂੰ। ਸੋ ਹਮੇਸ਼ਾ ਹੀ ਪਹਿਲੇ ਸਾਲ ਤੋਂ ਹੀ ਜਦੋਂ ਸ਼ੁਰੂਆਤ ਕੀਤੀ ਆ ਸਹਿਯੋਗ ਕਰਦੇ ਹਨ। ਰੂਸ, ਯੂਕਰੇਨ ਅਤੇ ਇਜ਼ਰਾਈਲ ਹਮਾਸ ਵਿਚਕਾਰ ਜੰਗ ਲਗਾਤਾਰ ਜਾਰੀ ਹੈ। ਹੁਣ ਇਸੇ ਦੌਰਾਨ ਅਮਰੀਕਾ ਨੇ ਹਵਾਈ ਹਮਲੇ ਸ਼ੁਰੂ ਕਰ ਦਿੱਤੇ ਨੇ। ਹਮਾਸ ਦੇ ਨਾਲ ਜੰਗ ਦੇ ਵਿੱਚ ਈਰਾਨ ਅਮਰੀਕਾ ਅਤੇ ਇਜ਼ਰਾਈਲ ਦਾ ਨਿਸ਼ਾਨਾ ਬਣ ਚੁੱਕਿਆ ਹੈ। ਅਮਰੀਕੀ ਫੌਜ ਨੇ ਇਰਾਕ ਦੇ ਵਿੱਚ ਮੌਜੂਦ ਈਰਾਨ ਬਲਾਂ ਉੱਤੇ ਹਵਾਈ ਹਮਲੇ ਕੀਤੇ ਨੇ। ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਨੇ ਹਵਾਈ ਹਮਲੇ ਦਾ ਹੁਕਮ ਦਿੱਤਾ ਸੀ। ਅਮਰੀਕੀ ਰੱਖਿਆ ਸਕੱਤਰ ਲੋਇਡ ਆਸਟਿਨ ਨੇ ਦੱਸਿਆ ਹੈ ਕਿ ਉੱਤਰੀ ਇਰਾਕ ਵਿੱਚ ਡਰੋਨ ਹਮਲਾ ਕੀਤਾ ਗਿਆ, ਜਿਸ ਦੇ ਵਿੱਚ ਅਮਰੀਕੀ ਫੌਜ ਦੇ 3 ਜਵਾਨ ਜ਼ਖਮੀ ਹੋਏ। ਇਸ ਉੱਤੇ ਰਾਸ਼ਟਰਪਤੀ ਜੋ ਬਾਈਡਨ ਨੇ ਵੀ ਜਵਾਬੀ ਕਾਰਵਾਈ ਵਿੱਚ ਹਮਲਾ ਕਰਨ ਦਾ ਹੁਕਮ ਦਿੱਤਾ ਹੈ। ਦੱਸ ਦਈਏ ਕਿ ਈਰਾਨ ਇਜ਼ਰਾਈਲ ਦੇ ਨਾਲ ਜੰਗ ਦੇ ਵਿੱਚ ਹਮਾਸ ਦੀ ਲਗਾਤਾਰ ਮਦਦ ਕਰ ਰਿਹਾ ਹੈ। ਇਸ ਦੇ ਲਈ ਉਹ ਫੰਡਿੰਗ ਦੇ ਰਿਹਾ ਹੈ। ਇਸ ਤੋਂ ਇਲਾਵਾ ਸਮੁੰਦਰੀ ਜਹਾਜ਼ਾਂ ਉੱਤੇ ਹਮਲਿਆਂ ਪਿੱਛੇ ਵੀ ਈਰਾਨ ਦਾ ਹੱਥ ਦੱਸਿਆ ਜਾ ਰਿਹਾ ਹੈ। ਈਰਾਨ ਸਮੁੰਦਰੀ ਹਮਲਿਆਂ ਦੇ ਲਈ ਯਮਨ ਦੇ ਹੂਤੀ ਬਾਗੀਆਂ ਦਾ ਸਮਰਥਨ ਕਰ ਰਿਹਾ ਹੈ, ਜਿਸ ਤੋਂ ਬਾਅਦ ਅਮਰੀਕਾ ਨੇ ਈਰਾਨ ਉੱਤੇ ਹਮਲਾ ਕਰਨ ਦਾ ਫੈਸਲਾ ਕੀਤਾ ਹੈ। ਅਮਰੀਕਾ ਦੇ ਵਿੱਚ ਰਾਸ਼ਟਰਪਤੀ ਦੇ ਅਹੁਦੇ ਦੇ ਉਮੀਦਵਾਰ ਵਿਵੇਕ ਰਾਮਾਸਵਾਮੀ ਦਾ ਕਹਿਣਾ ਹੈ ਕਿ ਉਹ ਪਲਾਨ B ਵਿਅਕਤੀ ਨਹੀਂ ਹਨ। ਉਹਨਾਂ ਕਿਹਾ ਹੈ ਕਿ ਜੇਕਰ ਸਾਬਕਾ ਰਾਸ਼ਟਰਪਤੀ 2024 ਦੇ ਵਿੱਚ ਫਿਰ ਚੁਣੇ ਜਾਂਦੇ ਨੇ ਤਾਂ ਉਹ ਕੈਬਨਿਟ ਦੇ ਵਿੱਚ ਸ਼ਾਮਲ ਨਹੀਂ ਹੋਣਗੇ। ਰਾਮਾਸਵਾਮੀ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਦੀ ਪਹਿਲੀ ਤਰਜੀਹ GOP ਪ੍ਰਾਇਮਰੀ ਜਿੱਤਣ ਉੱਤੇ ਧਿਆਨ ਕੇਂਦਰਿਤ ਕਰਨਾ ਹੈ। ਪਰ ਰਾਮਾਸਵਾਮੀ ਨੇ ਆਪਣੀ ਮੁਹਿੰਮ ਦੀ ਗਤੀ ਅਤੇ ਅਪੀਲ ਗੁਆ ਦਿੱਤੀ ਹੈ, ਕਿਉਂਕਿ ਉਸ ਦੀ ਭਾਰਤੀ ਅਮਰੀਕੀ ਵਿਰੋਧੀ ਨਿੱਕੀ ਹੈਲੀ ਵਾਈਟ ਹਾਊਸ ਦੀ ਦੌੜ ਦੇ ਲਈ ਵੋਟਰਾਂ ਅਤੇ GOP ਵਿਚਕਾਰ ਸਭ ਤੋਂ ਪਸੰਦੀਦਾ ਉਮੀਦਵਾਰ ਵਜੋਂ ਉੱਭਰੀ ਹੈ। Takes a president who's willing to break glass. I think it's going to take an outsider with fresh legs. And let's have some real talk. You guys have a decision to make in about 30 days. I'm an outsider. Trump brought some of that in 2016. I'll give him credit for that. But it's also going to take an outsider who knows and understands the law and the Constitution of this country. If you don't, they'll dupe you. They duped Trump. They told him you can't fire these civil service employees. Why? Because of civil service protections. Well, you know what? Read the law. Those protections only apply to individual employee firings. They do not apply to mass layoffs. Mass firings are absolutely what I am bringing to the DC bureaucracy. So that's what it's going to take to get this job done. And I think it's going to take somebody with fresh legs from the next generation. That's why I'm in this race. By March of 2025, we have the border crisis solved. By the end of 2025, we have mass deportations mostly underway, if not done. That's my answer to you, sir. Thank you. I appreciate it. It's to the citizens of this country, not any other one. So I look at every conflict through what advances American interests. Ukraine does not advance our interests. We should not be sending $200 billion of our money to protect somebody else's border in Ukraine. We should be using our own money to protect our own borders in the United States of America. That's what I'll be doing as your next president. Avoid World War III, declare economic independence from communist China, and then use our own defense spending to defend our own homeland. Cyber defenses, super EMP defenses,
basic border defenses, missile defenses that were missing. If that can happen on October 7th in Israel, that could happen right here at home in the United States of America. So my message to Bibi in Israel would be, you know what? You have the absolute right to defend yourself. And we stand for your right to do so. What Hamas did was subhuman. You have the right to defend yourself. You smoke those terrorists on your southern border. You go ahead and do that. We're going to smoke the terrorists on our southern border. And that's how we're going to do things in the United States. But that's my moral duty as your president. That's how I'm going to lead this country. And that's not just good for America, it's good for the world. What hope does the rest of the world have if the shining city on a hill no longer shines? That's what it means. George Washington's vision for this country was to stand for the interests of our own citizens. I'm a George Washington, America First conservative. BC ਦੇ ਵਿੱਚ ਅਫੋਰਡੇਬਲ ਹਾਊਸਿੰਗ ਦੇ ਮਾਮਲੇ ਅਤੇ ਮਕਾਨਾਂ ਦੀ ਘਾਟ ਸੰਬੰਧੀ ਸੂਬਾਈ ਸਰਕਾਰ ਨੇ ਕਈ ਨਵੇਂ ਕਾਨੂੰਨ ਲਿਆਂਦੇ ਨੇ ਤਾਂ ਕਿ ਕਿਰਾਏ ਦੇ ਮਕਾਨਾਂ ਦੀ ਗਿਣਤੀ ਹੋਰ ਵੱਧ ਸਕੇ, ਪਰ ਸੂਬਾਈ ਸਰਕਾਰ ਦੇ ਇਨ੍ਹਾਂ ਯਤਨਾਂ ਦੀ ਹਮਾਇਤ ਦੇ ਨਾਲ-ਨਾਲ ਨੁਕਤਾਚੀਨੀ ਵੀ ਹੋ ਰਹੀ ਹੈ। ਇਸ ਮਾਮਲੇ ਵਿੱਚ ਹਾਊਸਿੰਗ ਮੰਤਰੀ ਰਵੀ ਕਾਣੋ ਵੱਲੋਂ ਆਪਣੇ ਵਿਚਾਰ ਸਾਂਝੇ ਕੀਤੇ ਗਏ ਅਤੇ ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਨੂੰ ਹਾਊਸਿੰਗ ਸੰਕਟ ਦੇ ਹੱਲ ਲਈ ਕਈ ਠੋਸ ਕਦਮ ਚੁੱਕਣੇ ਚਾਹੀਦੇ ਹਨ। ਤੇ ਇਹ ਫਾਈਲ ਦੇ ਨਾਲ ਮੈਨੂੰ ਪਤਾ ਵੀ ਸਾਡੇ ਕਾਫੀ ਕਮਿਊਨਿਟੀ ਵਿੱਚ ਇਹ ਇੰਪੈਕਟ ਹੋ ਰਿਹਾ, ਪੀਪਲ ਸਟਰਗਲ ਕਰ ਰਹੇ ਆ ਹਾਊਸਿੰਗ ਦੀ। ਈਵਨ ਜਿਹੜੇ ਕੋ ਘਰ ਹੈਗਾ ਉਹ ਸੋਚ ਰਹੇ ਆ ਵੀ ਸਾਡੇ ਬੱਚੇ ਕਿੱਥੇ ਰਹਿਣਗੇ ਤੇ ਬਾਕੀ ਕਿੱਦਾਂ ਕਰ ਰਹੇ ਆ। ਸੋ ਬਹੁਤ ਚੈਲੰਜਿੰਗ ਫਾਈਲ ਆ, ਪਰ ਮੇਰੇ ਮਾਈਂਡ ਵਿੱਚ ਜਿਹੜੇ ਸਿਸਟਮ ਚੇਂਜ ਸਾਨੂੰ ਕਰਨਾ ਪੈਣਾ ਸੀ ਅਸੀਂ ਅਚੀਵ ਕਰ ਲਿਆ ਤੇ ਹੁਣ ਡਿਲੀਵਰੀ ਕਰਨੀ ਪੈਣੀ ਓਵਰ ਦ ਨੈਕਸਟ ਈਅਰ। ਜਿਹੜੇ ਉਹ ਸਿਸਟਮਸ ਆ ਉਹ ਲੋਕਲ ਗਵਰਨਮੈਂਟਸ ਨੇ ਚੇਂਜਸ ਕਰਨੇ ਆ, ਉਹ ਅਡੈਪਟ ਕਰਨ ਲਈ ਸਾਨੂੰ ਟਾਈਮ ਲੱਗਣਾ। ਪਰ ਮੈਂ ਐਕਸਾਈਟਿਡ ਹਾਂ 2024 ਲਈ, ਬਿਕਾਜ਼ ਮੈਨੂੰ ਪਤਾ ਹਾਲੇ ਕਾਫੀ ਕੰਮ ਕਰਨ ਵਾਲਾ। ਤੇ ਸਮ ਲੋਕਲ ਗਵਰਨਮੈਂਟਸ ਕਹਿੰਦੇ ਵੀ ਨਹੀਂ ਐਵਰੀਥਿੰਗ ਠੀਕ ਸੀ, ਜਿੱਦਾਂ ਅਸੀਂ ਪਹਿਲਾਂ ਕਰਦੇ ਸੀ ਅਸੀਂ ਠੀਕ ਸੀ ਤੇ ਕੋਈ ਪ੍ਰੋਬਲਮ ਨਹੀਂ ਆ। ਪਰ ਸਾਨੂੰ ਪਤਾ, ਸਾਰਿਆਂ ਨੂੰ ਪਤਾ ਵੀ ਹਾਊਸਿੰਗ ਸਿਸਟਮ ਰਾਈਟ ਨਾਓ ਜਿੱਦਾਂ ਕਰੰਟਲੀ ਆਪਰੇਟ ਕਰ ਰਿਹਾ ਇਟਸ ਨਾਟ ਵਰਕਿੰਗ। ਫਿਰ ਅਸੀਂ ਉਹ ਹਾਊਸਿੰਗ ਬਿਲਡ ਕਰਾਂਗੇ। ਸਾਡਾ ਮੈਸੇਜ ਆ ਵੀ ਦੋਨੀਆਂ ਸੇਮ ਟਾਈਮ ਸਾਨੂੰ ਕਰਨਾ ਪੈਣਾ। ਸਾਡੇ ਕੋਲ ਰਾਈਟ ਨਾਓ ਪੀਪਲ ਸਟਰਗਲ ਕਰ ਰਹੇ ਆ, ਉਹਨਾਂ ਨੂੰ ਹਾਊਸਿੰਗ ਚਾਹੀਦੀ ਆ। ਐਟ ਲੀਸਟ ਸੇਮ ਟਾਈਮ ਸਾਨੂੰ ਪਤਾ ਵੀ ਇੰਫਰਾਸਟਰਕਚਰ ਵੀ ਇੰਪਰੂਵ ਕਰਨਾ ਪੈਣਾ। $1 billion ਅਸੀਂ ਦਿੱਤਾ ਦਿਸ ਈਅਰ ਲੋਕਲ ਗਵਰਨਮੈਂਟਸ ਨੂੰ, ਕਮਿਊਨਿਟੀਜ਼ ਲਾਈਕ ਸਰੀ ਨੂੰ ਆਲਮੋਸਟ $90 million ਦਿੱਤਾ। ਹਾਲੇ ਮੈਨੂੰ ਪਤਾ ਨਹੀਂ ਵੀ ਉਹਨਾਂ ਨੇ ਕਿੱਦਾਂ ਯੂਜ਼ ਕੀਤੇ ਡਾਲਰਸ ਇੰਫਰਾਸਟਰਕਚਰ ਲਈ, ਪਰ ਮੈਂ ਕੌਨਫੀਡੈਂਟ ਆ ਵੀ ਉਹ ਇੰਫਰਾਸਟਰਕਚਰ ਇੰਪਰੂਵਮੈਂਟਸ ਲਈ ਯੂਜ਼ ਕਰਨਗੇ। ਅਸੀਂ ਫਿਊਚਰ ਵਿੱਚ ਵੀ ਜ਼ਿਆਦਾ ਕਰਾਂਗੇ। ਸਕੂਲਸ ਵਿੱਚ ਅਸੀਂ ਕਾਫੀ ਇਨਵੈਸਟਮੈਂਟਸ ਮੇਕ ਕੀਤੀਆਂ, ਨਵੇਂ ਸਕੂਲਸ ਐਕਸਪੈਂਸ਼ਨਸ ਅਸੀਂ ਕਰਾਂਗੇ। ਹਸਪੀਟਲ ਨਵਾਂ ਬਣ ਰਿਹਾ ਸਰੀ ਵਿੱਚ, ਸਰੀ ਜਿਹੜਾ ਮੈਮੋਰੀਅਲ ਉੱਥੇ ਵੀ ਕਾਫੀ ਇਨਵੈਸਟਮੈਂਟਸ ਹੋ ਰਹੇ ਆ, ਵੈਨਕੂਵਰ ਵਿੱਚ ਵੀ ਸੇਮ, ਵਿਕਟੋਰੀਆ ਵਿੱਚ ਵੀ ਸੇਮ। ਸੋ ਇੰਫਰਾਸਟਰਕਚਰ ਯੈਸ ਅਸੀਂ ਇਨਵੈਸਟ ਕਰ ਰਹੇ ਹਾਂ, ਪਰ ਓਵਰਆਲ ਜਿਹੜੀ ਰਿਸਰਚ ਆ, ਜਿਹੜੀ ਮੈਟਰੋ ਵੈਨਕੂਵਰ ਨੇ ਰਿਸਰਚ ਕੀਤੀ ਆ, ਉਹ ਕਹਿ ਰਹੇ ਵੀ ਜੇ ਤੁਸੀਂ ਹਾਊਸਿੰਗ ਐਡਰੈਸ ਕਰਨਾ ਜਿੱਥੇ ਇੰਫਰਾਸਟਰਕਚਰ ਆਲਰੇਡੀ ਹੈਗਾ ਉੱਥੇ ਘਰ ਬਣਾਓ। ਜੇ ਨਵਾਂ ਥਾਂ 'ਤੇ ਜਾਂਦੇ ਹੋ ਬਹੁਤ ਐਕਸਪੈਂਸਿਵ ਆ ਤੇ ਤੁਹਾਨੂੰ ਹਾਊਸਿੰਗ ਦਾ ਆਊਟਕਮ ਨਹੀਂ ਮਿਲਦਾ। ਸੋ ਈਵਨ ਮੈਟਰੋ ਵੈਨਕੂਵਰ ਜਿਹੜੀ ਉਹ ਸਾਰੀ ਗਵਰਨਿੰਗ ਬਾਡੀ ਆ, ਉਹਨਾਂ ਦੇ ਰਿਪੋਰਟਸ ਵਿੱਚ ਵੀ ਕਹਿ ਰਹੇ ਵੀ ਇਹ ਪਾਲਿਸੀ ਬੈਟਰ ਆ ਬਿਕਾਜ਼ ਇੰਫਰਾਸਟਰਕਚਰ 'ਤੇ ਪ੍ਰੈਸ਼ਰ ਘੱਟ ਪੈਂਦਾ ਤੇ ਹਾਊਸਿੰਗ ਤੁਹਾਨੂੰ ਜ਼ਿਆਦਾ ਮਿਲ ਜਾਂਦੇ ਆ। ਸੋ ਦੈਟਸ ਵਾਈ ਅਸੀਂ ਇਹ ਡਾਇਰੈਕਸ਼ਨ ਵਿੱਚ ਜਾ ਰਹੇ ਹਾਂ। ਜੇ ਹੁਣ ਤੁਸੀਂ 4 ਯੂਨਿਟ ਬਣਾਓਗੇ ਤੁਹਾਨੂੰ 4 ਪਾਰਕਿੰਗ ਸਪਾਟ ਬਣਾਉਣੇ ਪੈਣੇ ਆ। ਸੋ ਇਹ ਮੇਰਾ ਮੈਸੇਜ ਇਹ ਆ ਵੀ ਰਾਈਟ ਨਾਓ ਇਹ ਘਰ ਜਿਹੜੇ ਵੱਡੇ ਆ ਬਣ ਰਹੇ ਆ ਸਾਡੀ ਕਮਿਊਨਿਟੀ ਵਿੱਚ, ਪਰ ਸਾਨੂੰ ਪਤਾ ਨਹੀਂ ਵੀ 12 ਲੋਕੀ ਰਹਿ ਰਹੇ ਆ ਉਹ ਵਿੱਚ ਕਿ 2 ਪੀਪਲ ਰਹਿ ਰਹੇ ਆ। ਸੇਮ ਸਟਰਕਚਰ ਵਿੱਚ ਤੁਸੀਂ ਜੇ ਛੋਟੇ ਯੂਨਿਟ ਬਣਾ ਦਿਓ ਹੋਊਗਾ ਕਿ ਲੋਕਾਂ ਲਈ ਜ਼ਿਆਦਾ ਅਫੋਰਡੇਬਲ ਬਣ ਜਾਊਗਾ। ਹੁਣ ਜਦੋਂ ਵੱਡਾ ਘਰ ਬਣਦਾ ਕੌਣ ਅਫੋਰਡ ਕਰਦਾ? $1.5 million $2 million ਕੋਈ ਅਫੋਰਡ ਕਰ ਸਕਦਾ? ਨੋ। ਪਰ ਜੇ ਉਹ ਤੁਸੀਂ ਘਰ 4 ਯੂਨਿਟ ਬਣਾ ਦਿਓ 500,000 ਦਾ, 550,000 ਦਾ, ਹੁਣ ਯੰਗ ਫੈਮਲੀਜ਼ ਕਹਿੰਦੇ ਵੀ ਚਲੋ ਇਹ ਸਾਨੂੰ ਪੂਰਾ ਘਰ ਨਹੀਂ ਮਿਲਣਾ ਪਰ ਸਾਨੂੰ ਛੋਟਾ ਜਿਹਾ ਯੂਨਿਟ ਮਿਲ ਜੂਗਾ, ਸਾਨੂੰ ਹੋਮ ਮਿਲ ਜੂਗਾ। ਸੋ ਤਾਂ ਹੀ ਤੇ ਅਸੀਂ ਇਸ ਤਰੀਕੇ ਵਿੱਚ ਜਾ ਰਹੇ ਹਾਂ। ਮੇਜਰ ਇੰਪੈਕਟ ਕਮਿਊਨਿਟੀਜ਼ ਨਹੀਂ ਹੋਣਾ ਬਿਕਾਜ਼ ਆਲਰੇਡੀ ਘਰ ਇੰਨੇ ਵੱਡੇ ਬਣ ਰਹੇ ਆ ਸਾਡੇ ਕਮਿਊਨਿਟੀਜ਼ ਵਿੱਚ। ਟੋਰਾਂਟੋ ਵਿੱਚ ਸਕੂਲ ਦੇ ਨੇੜੇ ਸ਼ੂਰੇਬਾਜ਼ੀ ਦੀ ਘਟਨਾ ਵਾਪਰੀ ਹੈ, ਜਿਸ ਦੇ ਵਿੱਚ 2 ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਅਤੇ 1 ਵਿਅਕਤੀ ਦੀ ਮੌਤ ਹੋਈ ਹੈ। ਪੁਲਿਸ ਨੇ ਦੱਸਿਆ ਹੈ ਕਿ 1 ਵਿਅਕਤੀ ਜਿਸ ਦੀ ਉਮਰ 30 ਸਾਲ ਦੀ ਹੈ ਉਸ ਉੱਤੇ ਚਾਕੂ ਨਾਲ ਵਾਰ ਕੀਤੇ ਜਾਣ ਕਾਰਨ ਉਹ ਗੰਭੀਰ ਜ਼ਖਮੀ ਹੋਇਆ ਅਤੇ ਉਸ ਨੂੰ ਐਮਰਜੈਂਸੀ ਰਾਹੀਂ ਹਸਪਤਾਲ ਲਿਜਾਇਆ ਗਿਆ। ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਸੀ ਪਰ ਉਸ ਦੀ ਹਾਲਤ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ ਅਤੇ 1 ਵਿਅਕਤੀ ਨੂੰ ਮੌਕੇ ਉੱਤੇ ਹੀ ਮ੍ਰਿਤਕ ਐਲਾਨ ਦਿੱਤਾ ਗਿਆ ਸੀ। ਮਸ਼ਕੂਕਾਂ ਬਾਰੇ ਅਜੇ ਵੀ ਕੋਈ ਜਾਣਕਾਰੀ ਹਾਸਲ ਨਹੀਂ ਹੈ ਤੇ ਪੁਲਿਸ ਲਗਾਤਾਰ ਮਾਮਲੇ ਦੀ ਜਾਂਚ ਵਿੱਚ ਜੁਟੀ ਹੋਈ ਹੈ। Officers received a radio call to attend this address with respect to a young male who had been stabbed. They arrived on scene to find a male in the stairwell, and in fact he was stabbed. What we believe at this time, and it is actually the stairwell behind me, we believe at this time that the incident occurred outside, away from school property, and that the male came to the school in order to get assistance. We do not believe that anybody's at risk at the school.
and that there's no, we do not believe there's going to be any issues moving forward with the school. What I can tell you though is that the male is in hospital and was transported to Sunnybrook via emergency room. What is his status right now? He is in serious condition. Do you have any idea if the suspects? We do not have suspect information, and what I would ask is that if anybody in the public has seen anything, has witnessed anything, please call 416-808-1300 or 416-222-TIPS, which is Crime Stoppers. Is there any indication of how far he had to travel to get here? I'm sorry? Is there any indication of how far he had to travel to get here? We do not believe it's a long way off. We are reviewing video at this time, so we hope to have more answers later on, but it is still very early in the investigation. So the students were on their lunch break and he was stabbed off school property, but not far from school. As I said, it's still very early in the investigation. I can't confirm that, but at this point, we don't believe it happened on school property. We're fairly confident it did not, but I don't have the details as to what happened off property at this point. Are there any witnesses at this point? We are asking for witnesses at this point. So in fact, there could be a primary crime scene somewhere else, possibly. It could be. Yes, absolutely. I don't know if he was on his lunch break. I can tell you he was not in the school at the time. I don't know why he wasn't in the school. Can you tell us who discovered him in the stairwell? I don't have that information. What about suspects? Any information? We have no suspect information at this time. ਜਾਂਦੇ ਇੱਕ ਵਾਰ ਫਿਰ ਤੋਂ ਨਜ਼ਰ ਮਾਰ ਲੈਂਦੇ ਹਾਂ ਹੈਡਲਾਈਨਸ ਉੱਤੇ। ਅਮਰੀਕਾ ਦੀ ਯੂਬਾ ਸਿਟੀ ਦੇ ਸਮੂਹ ਗੁਰਦੁਆਰਿਆਂ ਦੇ ਵਿੱਚ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੇ ਸ਼ਹੀਦੀ ਪੂਰਵ ਸੰਬੰਧੀ ਕਰਵਾਏ ਗਏ ਧਾਰਮਿਕ ਸਮਾਗਮ। ਇਸ ਸੰਬੰਧੀ ਸ੍ਰੀ ਅਖੰਡ ਪਾਠ ਸਾਹਿਬ ਦੇ ਪਾਏ ਗਏ ਭੋਗ। ਈਰਾਨ ਦੇ ਵੱਲੋਂ ਇਰਾਕ ਵਿੱਚ ਕੀਤੇ ਹਮਲੇ ਵਿੱਚ 3 ਅਮਰੀਕੀ ਫੌਜੀ ਜ਼ਖਮੀ। ਜਵਾਬੀ ਕਾਰਵਾਈ ਦੇ ਵਜੋਂ ਅਮਰੀਕਾ ਨੇ ਹੁਣ ਈਰਾਨ ਸਮਰਥਿਤ ਬਲਾਂ ਉੱਤੇ ਕੀਤਾ ਹਵਾਈ ਹਮਲਾ। ਅਮਰੀਕਾ ਦੇ ਵਿੱਚ ਹੋਣ ਵਾਲੀਆਂ ਰਾਸ਼ਟਰਪਤੀ ਚੋਣਾਂ ਨੂੰ ਲੈ ਕੇ ਵਿਵੇਕ ਰਾਮਾਸਵਾਮੀ ਦਾ ਬਿਆਨ। ਜੇਕਰ ਟਰੰਪ ਜਿੱਤੇ ਤਾਂ ਮੈਂ ਕੈਬਨਿਟ ਦੇ ਵਿੱਚ ਨਹੀਂ ਹੋਵਾਂਗਾ ਸ਼ਾਮਲ। ਬੈਂਕ ਆਫ ਮੌਂਟਰੀਅਲ ਦੇ ਮੁਲਾਜ਼ਮਾਂ ਦੇ ਵੱਲੋਂ ਸੇਵਾ ਫੂਡ ਬੈਂਕ ਦੇ ਲਈ ਫੂਡ ਡਰਾਈਵ ਦਾ ਕੀਤਾ ਗਿਆ ਪ੍ਰਬੰਧ। ਇਸ ਡਰਾਈਵ ਰਾਹੀਂ ਡੋਨੇਸ਼ਨ ਇਕੱਤਰ ਕਰਕੇ ਲੋੜਵੰਦਾਂ ਦੀ ਕੀਤੀ ਜਾਵੇਗੀ ਮਦਦ। ਸੋ ਫਿਲਹਾਲ ਦੇ ਲਈ ਨਾਰਥ ਅਮਰੀਕਾ ਨਿਊਜ਼ ਦੇ ਵਿੱਚ ਇੰਨਾ ਹੀ। ਤੇ ਹੁਣ ਮੈਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।